मेरा आली, आली मतलब आजड़ी है। यस परमेश्वर एक आली है और अपा ओदिया सब पेड़ा हां पेड़ा हां। हालेलुया हालेलुया हालेलुया। देखो परमेश्वर दे विच वरना किवें है, ओनू पाणा किवें है, ते यीशु मसीह नू प्यार किदां करना है। यीशु मसीह ने जगत नू प्रेम किया, अपना लहू वहा के उन्हें पापा तू क्षमा मंगवाई। हालेलुया हालेलुया। अज कई लोग समझ रहे हैं भी पाप जिहड़ा पाप है सोना दिंदा चांदी दित्या साफ हो जूगा। नेवर। परमेश्वर ने कहा तुसी दो मालकां दी सेवा नहीं कर सकते, नहीं कर सकते। जे सोना चांदी लेके रब खुश हुंदा फिर तुहानू क्यों दिंदा, अपने आप ही रख लैंदा ना उह। हालेलुया हालेलुया। क्योंकि परमेश्वर कहिंदा यहोवा मेरा आली है। दाऊद कहिंदा दाऊद, दाऊद कौन सी? एक भेड़ा बकरियां चारण वाला, एक आजड़ी जिहड़ा परमेश्वर दे भवन विच जांदा हुंदा सी, सारा दिन ओदी आराधना करदा प्रार्थना करदा हुंदा सी, ओ परमेश्वर नूं जानदा सी, ओने करीबी रस्ता बना लिया सी। हालेलुया हालेलुया। ओने करीबी रस्ता बना लिया सी, ओ कहिंदा यहोवेगी, ओ किसे गल दी थोर नहीं दिंदा, क्योंकि परमेश्वर ने जिहड़े बंदे ने जान लिया भी परमेश्वर है की चीज, यहोवा है की चीज। यीशु मसीह नूं कल्या परमेश्वर ने क्यों कल्या? कहिंदा पापा तू क्षमा मंगण वास्ते उन्हें अपना पवित्र लहू वहाया, लहू वहा के उन्हें जेड़ा भी यीशु मसीह को याद करता है, विश्वास करता है, वो सदा ही ब्लेस हो जाता है। आमीन। क्योंकि आज चंदका तोड़ी जिंदगी क्यों हो रही है? क्योंकि परमेश्वर भला परमेश्वर है, वो दयालु ते कृपालु परमेश्वर, वो सर्वशक्तिमान परमेश्वर है। कहिंदा यहोवा मेरा आली है, मैनू थोड़ नहीं होगी, क्योंकि जिन्हें समझ लें भी रब मेरे अंदर है, मैं विश्वास करता हाँ परमेश्वर मेरे बिच है, मैं नशे नहीं करेगा, मैं गंदियां गल्लां नहीं करूंगा, मैं नेगेटिव पॉइंट नहीं बोलूंगा, परमेश्वर ऐटोमेटिक काम करने लग जाता है। हालेलुया हालेलुया। जिन्हें सोच लें भी रब मेरे अंदर है, विश्वास करना मैं परमेश्वर के भवन में जाना, मैं उसकी महिमा करना, मैं विड़ाई करना। मैं पिछले संडे तुम्हें सुनाया कि मसीह के अंग नूं कंजरी का अंग नहीं बनाना। कंजरी कही है वह तू दसा सी, निंदा चुगली, नशे पत्ती, बदहारी, मतलब ऐसी ऐसा गल्ला। वो की है? ये शरीर है ना परमेश्वर का है, ये परमेश्वर का काम करता है। जो आप नशा करते हैं, बीड़ी पीने, सरगटा पीने, बहुत वो खराब करते, खराब आत्मा रहा है। जो आप आत्मा शुद्धिकरण नहीं कर सकते ना, तो आप नहीं कि कोई काम कर सकते। हालेलुया हालेलुया हालेलुया। लिखा है कहना यहोवा मेरा आली है, मैनू कुछ मैनू थोड़ नहीं होगी, वह मैनू हरे हरे घा दियां जूहां विच बिठाउंदा है। वह की करता है? हरे हरे घा दे जूहां विच बिठाउंदा है। हरा हरा घा किनू कहिंदे है? हरियाली कहिंदे जिहनू। पर हरा घा वह कहिंदा चिंखदा एक पानी कोल लै जांदा है, वह सुखदा चंगा सुचम पानी कोल लै जांदा है, वह मैनू हरे हरे घा दे विच खवावेगा पवावेगा। तुसीं इह नहीं देखना हैगा भी असीं भुखे बैठे आ सानूं आशीष नहीं मिली, यह भुल जाओ, माइंड यू कर दियो। क्योंकि जे तुसी आशीष नहीं होना सी ना तो इत्थे कट्ठे नहीं होना सी। हालेलुया हालेलुया। क्योंकि तुसी इत्थे कट्ठे नहीं होना सी, सिर्फ कितने भजदे फिरदे किसी बाबे कोले साडी पुछां कर दो, साडे भूत कर दो, साडे प्रेत कर दो, ऐं उलझे जांदे सी। परमेश्वर की गल तुहाडी माइंड च आनी सी, क्योंकि परमेश्वर कहिंदा मैं तुहानूं हरी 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 चंगी चंगी घा चंगी चंगी आशीषां दे के नवाजांगा, तैनूं दुनिया च खड़ा करांगा। जदों आपां पढ़दे हां बाइबल उहदे विच लिखिआ है मैं रूड़ी उत्तू चक के तेनू पतवंतियां च बिठा देवांगा। हालेलुया। मैं तेनू पतवंतियां च बिठा देवांगा। पतवंते किहड़े हुंदे है? राजे महाराजे। यस। कदे बिठाएगा? पतवंतियां ही बिठा देगा। ओ महान परमेश्वर है, ओ दयालु ते कृपालु परमेश्वर है, ओदी दया सदाली हो जांदी है। हालेलुया हालेलुया। पर तुहानू समझण दी लोड़ है, माइंड नू घुमाउण दी लोड़ है, परमेश्वर कोले जाण दी लोड़ है, दुआ प्रार्थना करन दी लोड़ है, हर एक पैर पर ना प्रेम करने की जरूरत है आज। हालेलुया हालेलुया हालेलुया। किन्ने मेरी बात को समझ रहे ने? लिखे यहोवा मेरा आली है, मैनू थोड़ नहीं होवेगी, वह मैनू हरे हरे घा दी जूहां विच बिठाउंदा है, वह मैनू सुखदायक पानी कोल लै जांदा है, वह मेरी जान विच जान पाउंदा है।
की पाउंदा है? ओ मेरी जान विच जान पाउंदा है। ओ मेरी जान विच जान पाउंदा है। की पाउंदा है? जान विच जान पाउंदा है। आज तुसी की कहो कर रहे हो? तुसी एक पादरी कोले आ रहे हो, ठीक है? पादरी जी प्रेयर करो, सिर दुखदा है, गोडे दुखदे है, साई नहीं है। जे साह नहीं है तो पादरी नाल गल किवें करदी है? क्योंकि तुहाडे मुंह दे शब्द तुहानू डाउन कर रहे हैं। हालेलुया, हालेलुया। कहिंदा ਉਹ ਮੇਰੀ ਜਾਨ ਵਿੱਚ ਜਾਨ ਪਾਉਂਦਾ ਹੈ, ਧਰਮ ਦੇ ਮਾਰਗ ਵਿੱਚ ਉਹ ਆਪਣੇ ਨਾਮ ਦੀ ਨਿਮਤ ਮੇਰੀ ਅਗਵਾਈ ਕਰਦਾ ਹੈ, ਧਰਮ ਦੇ ਕੰਮਾਂ ਦੇ ਲਈ ਮੇਰੀ ਅਗਵਾਈ ਕਰਦਾ ਹੈ। ਕਾਹਦੇ ਕੰਮਾਂ ਦੇ ਲਈ? ਧਰਮ ਦੇ ਕੰਮਾਂ ਦੇ। ਜੇ ਤੁਸੀਂ ਧਰਮ ਦੇ ਕੰਮ ਕਰੋਗੇ ਤਾਂ ਪਰਮੇਸ਼ਰ ਤੁਹਾਡੀ ਅਗਵਾਈ ਕਰੇਗਾ, 100%। ਬੋਲੋ ਆਮੀਨ, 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 ਆਮੀਨ। ਜੇ ਤੁਸੀਂ ਧਰਮ ਦੇ ਕੰਮ, ਧਰਮ ਦੇ ਕੰਮ ਕਿਹੜੇ ਹੈ? ਕੰਮ ਕੀ ਹੈ? ਮਨੁੱਖਤਾ ਦੀ ਸੇਵਾ, ਲੋਕਾਂ ਨੂੰ ਸਿੱਧੇ ਰਸਤੇ ਪਾਉਣੇ। ਭਾਈ ਇਹ ਗਲਤ ਹੈ, ਇਹ ਮੰਨ ਲੈ, ਇਹ ਸਹੀ ਹੈ, ਇਹ ਕਰਨ ਲੱਗ ਜਾ, ਆਸ਼ਿਸ਼ ਹੋ ਜਾਏਗਾ। ਆਮੀਨ, ਆਮੀਨ, ਹਾਲੇਲੂਇਆ, ਹਾਲੇਲੂਇਆ। ਕਹਿੰਦਾ ਧਰਮ ਦੇ ਮਾਰਗ 'ਚ ਉਹ ਆਪਣੇ ਨਾਮ ਦੀ ਨਿਮਤ ਮੇਰੀ ਅਗਵਾਈ ਕਰਦਾ ਹੈ, ਭਾਵੇਂ ਮੈਂ ਮੌਤ ਦੀ ਛਾਂ ਦੀ ਵਾਦੀ ਵਿੱਚ ਫਿਰਾਂ, ਮੈਂ ਕਿਸੇ ਬਦੀ ਤੋਂ ਨਹੀਂ ਡਰਾਂਗਾ, ਤੂੰ ਜੋ ਮੇਰੇ ਨਾਲ ਹੈ, ਤੂੰ ਜੋ ਮੇਰੇ ਨਾਲ ਹੈ। ਭੇੜ ਹੈ ਨਾ, ਭੇੜ ਜਿਹਨੂੰ ਪਤਾ ਨਾ ਆਲੀ ਮੇਰਾ ਹੈਗਾ ਤੇ ਮੈਨੂੰ ਡਿੱਗ, ਉਹ ਵੱਡੇ ਸਾਰੇ ਪਹਾੜ ਤੇ ਚੜ ਜਾਂਦੀ ਹੈ। ਉਹਨੂੰ ਐਂ ਫਿਕਰ ਹੈ ਜੇ ਮੈਂ ਡਿੱਗੀ ਫਿਰ ਖਿੱਚ ਲਏਗਾ ਮੈਨੂੰ, ਇਹ ਮੇਰਾ ਪਾਦਰੀ ਮੇਰੇ ਨਾਲ ਬਹੁਤ ਪਿਆਰ ਕਰਦਾ ਹੈ, ਮੇਰਾ ਆਜੜੀ ਮੈਨੂੰ ਬਹੁਤ ਪਿਆਰ ਕਰਦਾ ਹੈ। ਜਿੰਨੀ ਮਰਜ਼ੀ ਪਹਾੜ ਤੇ ਚੜ ਜਾਏ ਉਹ ਪੇੜ ਡਿੱਗਦੀ ਨਹੀਂ ਹੈਗੀ, ਕਿਉਂਕਿ ਉਹਨੂੰ ਭਰੋਸਾ ਆਪਣੇ ਖੁਦਾ ਤੇ। ਹਾਲੇਲੂਇਆ, ਹਾਲੇਲੂਇਆ। ਅੱਜ ਤੁਹਾਡਾ ਭਰੋਸਾ ਵੀ ਤੁਹਾਡੇ ਪਾਦਰੀ ਤੇ ਹੋਣਾ ਚਾਹੀਦਾ ਹੈ ਵੀ ਸੱਚਮੁੱਚ ਸਾਡੇ ਘਰੇ ਕੋਈ ਪਰੇਸ਼ਾਨੀ ਪ੍ਰੋਬਲਮ ਨਹੀਂ ਆਏਗੀ। ਹਾਲੇਲੂਇਆ, ਮੈਂ ਤਾਂ ਭਾਵੇਂ ਮੈਂ ਮੌਤ ਦੀ ਛਾਂ ਦੀ ਵਾਦੀ ਵਿੱਚ ਫਿਰਾਂ, ਮੈਂ ਕਿਸੇ ਬਦੀ ਤੋਂ ਨਹੀਂ ਡਰਾਂਗਾ, ਤੂੰ ਜੋ ਮੇਰੇ ਨਾਲ ਹੈ, ਤੇਰੀ ਸੋਟੀ ਤੇ ਤੇਰੀ ਲਾਠੀ ਇਹ ਮੈਨੂੰ ਤਸੱਲੀ ਦਿੰਦੀਆਂ ਨੇ। ਤੇਰੀ ਸੋਟੀ ਤੇ ਤੇਰੀ ਲਾਠੀ, ਆਜੜੀ ਕੋਲੇ ਭੇਡਾਂ ਬੱਕਰੀਆਂ ਚਰਾਉਣ ਵਾਲੇ ਕੋਲੇ ਸੋਟੀ ਕਿਹੜੀ ਹੈ? ਵੱਡੀ ਸਾਰੀ ਡਾਂਗ ਕਿਉਂ ਰੱਖੀ ਹੁੰਦੀ ਹੈ? ਬੋਲੋ, ਕਿਉਂ ਰੱਖੀ ਹੁੰਦੀ ਹੈ ਡਾਂਗ? ਭੇਡਾਂ ਨੂੰ ਮੋੜਨਾ? ਜੇ ਉਹ ਡਾਂਗ ਭੇਡ ਦੇ ਵਜੇ ਭੇਡ ਵੱਜ ਜੂਗੀ? ਨਹੀਂ ਜੀ, ਹੈ ਆਜੜੀ ਕੋਲੇ ਇੱਕ ਪਤਲੀ ਸਟਿੰਗ ਹੁੰਦੀ ਹੈ ਔਰ ਇੱਕ ਵੱਡਾ ਸੋਟਾ ਹੁੰਦਾ ਹੈ। ਸੋਟਾ ਕਾਹਦੇ ਲਈ ਹੁੰਦਾ ਹੈ? ਕੋਈ ਕੁੱਤਾ ਬਿੱਲਾਂ ਭੇਡਾਂ ਨੂੰ ਫੜ ਨਾ ਲਵੇ, ਕੋਈ ਸ਼ੇਰ ਬਘਿਆੜ ਭੇਡਾਂ ਨੂੰ ਫੜ ਨਾ ਲਵੇ, ਕਿਉਂਕਿ ਉਹ ਰਾਖੀ ਵਾਸਤੇ, ਰਾਖੀ ਉਹਨਾਂ ਦੀ ਹਿਫਾਜ਼ਤ ਵਾਸਤੇ। ਅੱਜ ਪਰਮੇਸ਼ੁਰ ਦਾ ਸੋਟਾ ਜਿਹੜਾ ਪਾਦਰੀ ਦੇ ਹੱਥ ਵਿੱਚ ਦਿੱਤਾ ਹੈ, ਇਹ ਹਰ ਇੱਕ ਪਾਪ ਤੋਂ ਤੁਹਾਨੂੰ ਬਚਾ ਦੇਗੀ, ਹਰ ਇੱਕ ਜਿਹੜੀ ਨਾਸ਼ ਹੋਣ ਵਾਲੀ ਉਹ ਤੁਹਾਨੂੰ ਬਚਾਵੇਗੀ, ਜਿਹੜੇ ਨਾਸ਼ ਵੱਲ ਲੈ ਕੇ ਜਾਂਦੇ ਉਹਨੂੰ ਬਚਾਵੇਗੀ, ਤੁਹਾਨੂੰ ਨਸ਼ਾ ਤੋਂ ਬਚਾਵੇਗੀ। ਇਹ ਆਜੜੀ ਕੋਲੇ ਸੋਟਾ, ਜੇ ਤੁਸੀਂ ਇਸ ਸੋਟੇ ਦੀ ਕਦਰ ਕਰ ਲਈ ਨਾ ਭਰਾਵੋ, ਕਦੇ ਡਾਊਨ ਨਹੀਂ ਹੋਊਗੀ। ਹਾਲੇਲੂਇਆ, ਹਾਲੇਲੂਇਆ, ਹਾਲੇਲੂਇਆ। ਕਹਿੰਦਾ ਭਾਵੇਂ ਮੈਂ ਮੌਤ ਦੀ ਸ਼ਾਮ ਦੀ ਵਾਦੀ ਵਿੱਚ ਫਿਰਾਂ, ਮੈਂ ਕਿਸੇ ਬਦੀ ਤੋਂ ਨਹੀਂ ਡਰਾਂਗਾ, ਤੂੰ ਜੋ ਮੇਰੇ ਨਾਲ ਹੈ। ਕੀ ਹੈ? ਤੂੰ ਜੋ ਮੇਰੇ ਨਾਲ ਹੈ, ਤੂੰ ਜੋ ਮੇਰੇ ਨਾਲ ਹੈ, ਨਾਲ ਹੈ। ਤੇਰੀ ਸੋਟੀ ਤੇ ਤੇਰੀ ਲਾਠੀ ਇਹ ਮੈਨੂੰ ਤਸੱਲੀ ਦਿੰਦੀਆਂ ਹਨ। ਇਹ ਵਚਨ ਤੁਹਾਨੂੰ ਤਸੱਲੀ ਦਿੰਦਾ ਹੈ ਔਰ ਤਸੱਲੀ ਵੀ ਦਿੰਦਾ ਔਰ ਕਰਦਾ ਵੀ ਹੈ। ਹਾਲੇਲੂਇਆ, ਰਾਖੀ ਵੀ ਤੁਹਾਡੀ ਕਰਦਾ ਹੈ, ਹਰ ਇੱਕ ਪਾਪ ਤੋਂ ਤੁਹਾਨੂੰ ਬਚਾਉਂਦਾ ਹੈ। ਆਮੀਨ, ਹਰ ਇੱਕ ਪਾਪ ਤੋਂ ਤੁਹਾਨੂੰ ਇਹ ਬਚਾਉਂਦਾ ਹੈ, ਬਚਾਉਂਦਾ। ਹਾਲੇਲੂਇਆ, ਹਾਲੇਲੂਇਆ। ਕਿਸੇ ਕੋ ਸਮਝ ਆ ਰਹੀ ਹੈ? ਹਰ ਇੱਕ ਪਾਪ ਤੋਂ ਭਰੀ ਹੈ ਇਹ ਵਚਨ, ਹੈ ਵਚਨ, ਹੈ ਇਹ ਤੁਹਾਨੂੰ ਹਰ ਇੱਕ ਪਾਪ ਤੋਂ, ਹਰ ਇੱਕ ਸ਼ੈਤਾਨ ਦੇ ਜਾਲ ਤੋਂ ਬਚਾ ਲੈਂਦਾ ਹੈ। ਹਾਲੇਲੂਇਆ, ਹਾਲੇਲੂਇਆ। ਕਿਤਨਾ ਕੋਈ ਸਮਝ ਆ ਰਹੀ ਹੈ? ਕਹਿੰਦਾ ਤੂੰ ਮੇਰੇ ਵਿਰੋਧੀਆਂ ਦੇ ਸਨਮੁਖ ਮੇਰੇ ਅੱਗੇ ਮੇਜ਼ ਵਿਛਾਉਂਦਾ ਹੈ, ਤੈ ਮੇਰੇ ਸਕੋਰਾ ਭਰਿਆ ਹੋਇਆ ਹੈ, ਤੈ ਮੇਰੇ ਤੇ ਸਿਰ ਉੱਤੇ ਤੇਲ ਚਸਿਆ ਹੈ। ਦਾਊਦ ਰਾਜੇ ਨੂੰ ਮੱਸਾ ਕੀਤਾ, ਕਿੱਥੇ ਪੜਦਾ ਸੀ? ਭੇਡਾਂ ਬੱਕਰੇ ਜੰਗਲ ਦੇ ਵਿੱਚ। ਸੈਮੂਅਲ ਨੇ ਕੀ ਕੀਤਾ? ਤੇਲ ਦਾ ਚੱਸਾ ਕਰਨ ਵਾਸਤੇ ਉਹਨੂੰ ਕਿੱਥੇ ਪੁਕਾਰਿਆ? ਤੇਰਾ ਕੋਈ ਹੋਰ ਵੀ ਪੁੱਤਰ ਹੈਗਾ? ਕਹਿੰਦਾ ਹੈਗਾ, ਭੇਡਾਂ ਬੱਕਰੇ ਛੋਟਾ ਪੁੱਤਰ ਹੈ। ਕਹਿੰਦਾ ਮੇਰੇ ਪਰਮੇਸ਼ਰ ਨੇ ਆਵਾਜ਼ ਮਾਰੀ ਹੈ, ਮੈਂ ਮੱਸਾ ਉਹਨੂੰ ਹੀ ਕਰਨਾ ਹੈ। ਯੈਸ, ਆਮੀਨ। ਕਹਿੰਦਾ ਤੈਂ ਮੇਰੇ ਤੇ ਤੇਲ ਚੱਸਿਆ ਹੈ, ਤੇਲ ਚੱਸਿਆ ਹੈ, ਮੇਰਾ ਕਟੋਰਾ ਭਰਿਆ, ਮੈਂ ਆਤਮਾ 'ਚ ਭਰਿਆ ਰਹਿੰਦਾ ਹੁਣ। ਆਮੀਨ। ਮੈਂ ਕਾਹਦੇ 'ਚ ਆ? ਆਤਮਾ 'ਚ ਭਰਿਆ, ਆਤਮਾ 'ਚ ਭਰਿਆ ਰਹਿਣਾ। ਅੱਜ ਜਿਹੜੇ ਆਤਮਿਕ ਹੋ ਜਾਣਗੇ ਉਹ ਖੁਦਾ ਨੂੰ ਵੇਖਣਗੇ। ਹਾਲੇਲੂਇਆ, ਆਮੀਨ, ਹਾਲੇਲੂਇਆ। ਜਿਹੜੇ ਆਤਮਾ 'ਚ ਰਹਿਣਗੇ ਔਰ ਰੱਬ ਨੂੰ ਵੇਖਣਗੇ, ਕੋਈ ਸ਼ੈਤਾਨ ਦੀ ਤਾਕਤ ਉਹਨੂੰ ਛੂ ਨਾ ਪਾਏਗੀ। ਹਾਲੇਲੂਇਆ, ਹਾਲੇਲੂਇਆ। ਬਸ ਇੱਕ ਇੱਕ ਲਾਈਨ, ਸੱਚਮੁੱਚ ਭਲਾਈ ਔਰ ਦਇਆ ਜੀਵਨ ਭਰ ਮੇਰਾ ਪਿੱਛਾ ਕਰਨੀ ਆ। ਕੀ ਹੈ? ਸੱਚਮੁੱਚ ਭਲਾਈ
ਅਤੇ ਤਿਆ ਜੀਵਨ ਪਰ ਮੇਰਾ ਪਿੱਛਾ ਕਰਨ ਗਿਆ ਅਤੇ ਮੈਂ ਸਦਾ ਯਹੋਵਾ ਦੇ ਘਰ ਵਿੱਚ ਵਸਾਂਗਾ ਵਸਾਂਗਾ ਤੇ ਮੈਂ ਸਦਾ ਹੀ ਯਹੋਵਾ ਦੇ ਘਰ ਵਿੱਚ ਵਸਾਂਗਾ ਵਸਾਂਗਾ ਹਾਲੇਲੂਇਆ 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 ਦੇਖੋ ਅੱਜ ਪਰਮੇਸ਼ਵਰ ਨੇ ਆਪਣੇ ਦਾਸ ਨੂੰ ਤੁਹਾਡੇ ਲਈ ਖੜਾ ਕੀਤਾ ਹੈ ਜਿਹੜੀ ਇੱਥੇ ਆਵੇਗੀ ਘਾਹ ਚਰੇਗੀ ਹਰਿਆਲੀ ਹਰਿਆਲੀ ਉਹ ਕਦੇ ਭੁੱਖੀ ਨਹੀਂ ਰਹੇਗੀ ਯੈਸ ਆਮੇਨ ਕਿਉਂਕਿ ਪਰਮੇਸ਼ਵਰ ਦਾ ਸੋਟਾ ਉਹਦੇ ਹੱਥ 'ਚ ਹੈ ਹਾਲੇਲੂਇਆ ਉਹਦਾ ਵਚਨ ਪਾਦਰ ਦੇ ਹੱਥ 'ਚ ਹੈ ਜੋ ਤੁਹਾਡੀ ਰਾਖੀ ਕਰਾਵੇਗਾ ਹਾਲੇਲੂਇਆ ਹਾਲੇਲੂਇਆ ਹਾਂ ਜੇ ਭਾਈ ਭੇਡਾਂ ਭਜਦੇ ਆ ਫਿਰ ਆਪਣਾ ਖੋਈ ਫਿਰ ਨਹੀਂ ਕਹਿ ਸਕਦੇ ਫਿਰ ਉੱਥੇ ਤਾਂ ਜਾਣਦਾ ਨਹੀਂ ਜਾਣ ਲੱਗੇ ਆਪਾਂ ਔਰ ਪਾਦਰੀ ਜਿਹੜਾ ਉਹ ਪਰਮੇਸ਼ਵਰ ਦਾ ਦਾਸ ਉਹ ਆਪਣੇ ਵੱਲੋਂ ਕੋਈ ਸ਼ਬਦ ਨਹੀਂ ਬੋਲਦਾ ਜੋ ਬੋਲੇਗਾ ਪਰਮੇਸ਼ਵਰ ਬੋਲੇਗਾ ਕਿਉਂਕਿ ਇਹ ਚਰਸ ਅੱਗੇ ਬਹੁਤ ਵੱਡ ਰਿਹਾ ਯਿਸੂ ਮਸੀਹ ਦੇ ਨਾਮ ਸੇ ਆਮੇਨ ਸ਼ੈਤਾਨ ਦੀਆਂ ਸਾਰੀਆਂ ਤਾਕਤਾਂ ਮੈਂ ਯਿਸੂ ਮਸੀਹ ਦੇ ਨਾਮ ਦੇ ਵਿੱਚ ਆਊਟ ਕਰਦਾ ਹਾਂ ਅੱਜ ਤੁਸੀਂ ਵੇਖੋਗੇ ਖੁਦਾ ਦੇ ਕੰਮ ਔਰ ਅਗਲੇ ਸੰਡੇ ਤੁਹਾਡੀ ਵੱਡੀ ਵੱਡੀ ਗਵਾਈਆਂ ਨਾ ਹੋਈਆਂ ਤਾਂ ਮੈਨੂੰ ਸੰਤ ਨਾ ਜਾਣੇ ਇਦੋਂ ਵੀ ਵੱਡੀ ਲਾਈਨ ਹੋ ਜਾਏਗੀ ਇਦੋਂ ਵੱਡੀ ਹਾਲੇਲੂਇਆ ਹਾਲੇਲੂਇਆ ਕਿਤਨੇ ਕੋ ਸਮਝ ਆ ਰਹੀ ਹੈ ਅੱਛਾ ਹਾਲੇਲੂਇਆ ਹੁਣ ਇਹਨੂੰ ਆਪਾਂ ਕਰਨਾ ਕੀ ਹੈ ਆਪਾਂ ਹਰ ਇੱਕ ਨਾਲ ਪ੍ਰੇਮ ਕਰਨਾ ਤੇ ਪਾਦਰੀ ਦਾ ਹੱਕ ਹੈ ਤੁਹਾਨੂੰ ਹਰੀ ਹਰੀ ਕਾ ਮਲਮ ਪੱਟੀ ਲਾਉਣੀ ਤੁਹਾਨੂੰ ਪਿਆਰ ਸਿਖਾਉਣਾ ਔਰ ਜੇ ਇਹ ਗੱਲਾਂ ਤੁਹਾਡੇ ਮਾਈਂਡ 'ਚ ਆ ਗਈਆਂ ਤਾਂ ਅੱਜ ਹੀ ਬਲੈਸ ਹੋ ਜਾਓ ਯਿਸੂ ਮਸੀਹ ਦੇ ਨਾਮ ਸੇ ਆਮੇਨ ਆਮੇਨ ਕਿਉਂਕਿ ਸਿੱਖਿਆ ਤੁਹਾਨੂੰ ਚਰਸ ਮੈਂ ਵਾਅਦਾ ਕਰਦਾ ਤੁਹਾਡੇ ਨਾਲ ਤੁਸੀਂ ਖੁਦਾ ਦੇ ਘਰ 'ਚ ਬੀਜ ਕੇ ਦੇਖੋ ਚੰਗਾ ਬੀਜ ਨਾ ਤੁਹਾਡੀ ਆਸ਼ੀਸ਼ਾਂ ਆਉਣੀਆਂ ਨਾ ਪਿੱਛੀਆਂ ਤਾਂ ਮੈਨੂੰ ਸੰਤ ਨਾ ਜਾਣਿਆ ਹਾਲੇਲੂਇਆ ਕਿਉਂਕਿ ਪਰਮੇਸ਼ਰ ਦਾ ਸਭ ਕੁਝ ਵੇਚ ਕੇ ਰਸੂਲਾਂ ਦਾ ਕਰਤੱਵ ਉਹਦੇ ਵਿੱਚ ਲਿਖਿਆ ਹੈ ਕਿ ਹਾਂ ਮੈਂ ਹੀ ਪੜ੍ਹ ਦਿੰਦਾ ਕਹਿੰਦਾ 4:32 ਲਿਖਿਆ ਨਿਸ਼ਚਾ ਕਰਨ ਵਾਲੇ ਦੀ ਮੰਡਲੀ ਇੱਕ ਮਨ ਅਤੇ ਇੱਕ ਜਾਨ ਸੀ ਔਰ ਕਿਸੇ ਨੇ ਆਪਣੇ ਮਾਲ ਵਿੱਚੋਂ ਕਿਸੇ ਚੀਜ਼ ਨੂੰ ਆਪਣੀ ਨਹੀਂ ਆਖਿਆ ਆਪਣੇ ਮਾਲ ਵਿੱਚੋਂ ਕਿਸੇ ਨੇ ਆਪਣਾ ਨਹੀਂ ਆਖਿਆ ਵੀ ਇਹ ਸਾਡਾ ਹੈਗਾ ਇਹ ਸਾਡਾ ਪੈਸਾ ਹੈ ਇਹ ਸਾਡਾ ਧੇਲਾ ਹੈ ਇਹ ਉਹ ਕਿਸੇ ਨੇ ਨਹੀਂ ਆਖਿਆ ਉਹਨਾਂ ਨੇ ਉਹਨਾਂ ਆਖਿਆ ਨਿਸ਼ਚਾ ਕਰਨ ਵਾਲੇ ਦੀ ਮੰਡਲੀ ਇੱਕ ਮਨ ਅਤੇ ਇੱਕ ਜਾਨ ਸੀ ਔਰ ਕਿਸੇ ਨੇ ਆਪਣੇ ਮਾਲ ਵਿੱਚੋਂ ਕਿਸੇ ਚੀਜ਼ ਦੀ ਆਪਣੀ ਨਹੀਂ ਆਖਿਆ ਪਰ ਉਹ ਸਾਰੀਆਂ ਵਸਤਾਂ ਵਿੱਚ ਭਾਈਵਾਲ ਸਨ ਅਤੇ ਰਸੂਲ ਵੱਡੀ ਸ਼ਕਤੀ ਨਾਲ ਪ੍ਰਭੂ ਯਿਸੂ ਦੇ ਜੀ ਉੱਠਣ ਦੀ ਸਾਖੀ ਦਿੰਦੇ ਸਨ ਔਰ ਉਹਨਾਂ ਸਭਨਾਂ ਉੱਤੇ ਵੱਡੀ ਕਿਰਪਾ ਸੀ ਉਹਨਾਂ 'ਚ ਕਿਸੇ ਨੂੰ ਘਾਟਾ ਨਾ ਸੀ ਇਸ ਲਈ ਕਿ ਜਿਹੜੇ ਜ਼ਮੀਨਾਂ ਅਤੇ ਘਰਾਂ ਦੇ ਮਾਲਕ ਸਨ ਉਹ ਉਹਨਾਂ ਨੂੰ ਵੇਚ ਕੇ ਵਿਕਿਆ ਵਸਤਾਂ ਦਾ ਮੁੱਲ ਲਿਆਉਂਦੇ ਅਤੇ ਰਸੂਲਾਂ ਦੇ ਚਰਨਾਂ ਉੱਤੇ ਧਰਦੇ ਸਨ ਅਤੇ ਹਰੇਕ ਨੂੰ ਦੀ ਲੋੜ ਦੇ ਅਨੁਸਾਰ ਵੰਡ ਦਿੰਦੇ ਸਨ ਹਾਲੇਲੂਇਆ ਹਾਲੇਲੂਇਆ ਅੱਜ ਤੁਹਾਨੂੰ ਜ਼ਰੂਰਤ ਹੈ ਪਰਮੇਸ਼ਵਰ ਦੀ ਜੇ ਤੂੰ ਕੋਈ ਵੀ ਬੰਦਾ ਇਹ ਕਹੇ ਵੀ ਅਸੀਂ ਦਾਨ ਦਿੱਤਾ ਤੇ ਸਾਡਾ ਕੁਝ ਨਹੀਂ ਬਣਿਆ ਤੁਸੀਂ ਵਿਸ਼ਵਾਸ ਨਾਲ ਇਸ ਚਰਸ ਨੂੰ ਬੀਜ ਕੇ ਦੇਖੋ ਜੇ ਫਲਵੰਤ ਬਲਵੰਤ ਨਾ ਹਨ ਤਾਂ ਆਪਾਂ ਬੈਠੇ ਹਾਂ ਔਰ ਵਿਸ਼ਵਾਸ ਨਾਲ ਮਨ ਸੇ ਹਾਲੇਲੂਇਆ ਕਿਤਨੇ ਮੇਰੀ ਬਾਤ ਕੋ ਸਮਝੇ ਮਨ ਸੇ ਵਿਸ਼ਵਾਸ ਕਰਕੇ ਇੱਕ ਜੁੱਟ ਹੋ ਕੇ ਇੱਕ ਮਨ ਹੋ ਕੇ ਬੀਜ ਕੇ ਦੇਖੋ ਤੂੰ ਮੈਨੂੰ ਇੱਕ ਆਜੜੀ ਇਹਨਾਂ ਉੱਤੇ ਠਹਿਰਾਇਆ ਮੇਰੇ ਪਿਤਾ ਪਰ ਹਰ ਇੱਕ ਆਜੜੀ ਦੀ ਆਵਾਜ਼ ਉਹਦੀ ਭੇਡਾਂ ਸੁਣਦੀ ਹੈ ਮੇਰੇ ਪਿਤਾ ਸੱਚਮੁੱਚ ਮੇਰੇ ਪਿਤਾ ਜੇ ਤੇਰੀ ਭੇਡਾਂ ਤੇ ਮੈਨੂੰ ਚਾਰਨ ਵਾਸਤੇ ਦਿੱਤੀਆਂ ਮੇਰੇ ਪਿਤਾ ਤਾਂ ਮੈਂ ਇਹਨਾਂ ਦੀ ਰਖਵਾਲੀ ਕਰਾਂ ਮੇਰੇ ਪਿਤਾ ਸੱਚਮੁੱਚ ਮੇਰੇ ਪਿਤਾ ਪਰਮੇਸ਼ਰ ਜਿੰਨਾ ਵੀ ਇਹਨਾਂ ਦੇ ਕੰਮ ਰੁਕੇ ਹੈ ਸਭ ਮੇਰੇ ਪ੍ਰਭੂ ਯਿਸੂ ਮਸੀਹ ਦੇ ਨਾਮ 'ਚ ਬਣ ਜਾਣ ਪਿਤਾ ਅੱਜ ਦਾ ਵਚਨ ਇਹਨਾਂ ਦੀ ਜ਼ਿੰਦਗੀ 'ਚ ਕੰਮ ਕਰੇ ਔਰ ਇਹ ਵੱਡੇ ਮਿਰੇਕਲਸ ਨਾਲ ਇਸ ਜਗ੍ਹਾ 'ਤੇ ਖੜੇ ਹੋ ਜਾਣ ਪਾਕ ਰੂਹ ਪਵਿੱਤਰ ਆਤਮਾ ਦੀ ਅੱਗ ਔਰ ਰੂਹ ਔਰ ਸੱਚਾਈ ਸੇ ਮੇਰੇ ਪਿਤਾ ਇਹ ਕੰਮ ਕਰਨ ਮੇਰੇ ਪਿਤਾ ਤੂੰ ਇਹਨਾਂ ਦੀ ਸਹਾਇਤਾ ਕਰ ਤੂੰ ਦਿਆ ਕਰ ਮੇਰੇ ਸੱਚੇ ਰੱਬਾ ਮੈਂ ਤੇਰਾ ਸ਼ੁਕਰ ਕਰਦਾ ਮੇਰੇ ਪ੍ਰਭੂ ਜੀ ਮੈਂ ਤੇਰਾ ਸ਼ੁਕਰ ਕਰਦਾ ਪ੍ਰਭੂ ਯਿਸੂ ਮਸੀਹ ਦੇ ਨਾਂ 'ਤੇ ਮੰਗ ਲੈਣਾ ਹੈ ਆਮੇਨ ਹਾਲੇਲੂਇਆ